गुड मॉर्निंग बेटा। बेटा ये थोड़ा टेस्ट है रिवीजन फर्स्ट जी भी तन दो वार्तक लेख है मूड वेख्या पिन ते वैमित आया ते थर्ड है विरोधी शब्द ते कविता है विसाखी का मेला ते अंडिठी काव टुकड़ी। ठीक है 2 o'clock तो लिंक आ जाएगा ये सब ने टेस्ट जरूर करना है। ठीक है सब तो पहला अभी वार्तक लेख रिवाइज करांगे मूड वेख्या पिन एक कि लिखा हुआ है बलराज सानी का बलराज सानी तेरा वहमी आया सूबा सिंह वार्तक लेख मुड़ वेख्या पिन ये बेटा लेख जिहड़ा हैगा वार्तक लेख बलराज सानी का लिखा होया है। इस वार्तक लेख दे विच लेखक ने इस वार्तक लेख दे लेखक ने अपने बचपन दे पिंड भेरे दी गल कीती है ते ए वार्तक लेख उहदा मेरा पाकिस्तानी सफर नमा विच लिया गया मेरा पाकिस्तानी सफरनामे का मीनिंग होंगे यात्रा का हाल सफरनामे का मीनिंग है यात्रा का हाल भाव की जो फेरा फिर एक दिन एक बार लेखक कितने गया थी पाकिस्तान सफर पाकिस्तान के गया सी ते ओदे विचो ही जिहड़ा उन्हें है मुड़ वेख्या पिंड जिहड़ा वार्तक लेख बनाया। ठीक है मुड़ वेख्या पिंड लेखक के पिंड का की नाम है फेरा लेखक के पिंड का की नाम है फेरा पिंड है ते लेखक बेटा ठीक है 40 साल पहला ठीक है 40 साल पहला वह भेरे पिंड रहा जो 8-9 साल तक रहा भेरे पिंड कि तक रहा 8-9 साल तक उस तो बाद जो वंड हुई तो लेखक नू अपने परिवार के नाल हिंदुस्तान आना पे 40 साल बाद लेखक की दोबारा इच्छा जागती है कि मैं अपने पिंड नू दोबारा देख के आवा कि ईस्वी 16 अक्टूबर 1962 में 16 अक्टूबर 1962 वाला दिन सी कि लेखक दा दिल कीता बड़ी याद आई उन्हें अपने पिंड दी मैं अपना पिंड देखावा फेरा ये कित्थे है पाकिस्तान दे विच है बेटा जदो क्योंकि पाकिस्तान जाना होए ना पहला परमिशन लेनी पैंदी असीं इस तरह नहीं जा सकते। ठीक है उसने सब तो पहला सवेरे उड़दिया साथ थाने रिपोर्ट लिखाई ठीक है मैं उत्थे जाना है ते उन्हें कोई मुश्किल भी ना आई ते बेटा उन्हें सिर्फ 3 घंटे किन्ना घंटे का टाइम मिलिया सिर्फ 3 घंटे का समा मिलिया कि तुसी 3 घंटे उत्थे रुक के अपना पिंड देख सकते हो। लेखक फिर अपने दोस्तां दे नाल ठीक है दोस्त किहड़े सी शाकिर मुस्त अमीन ते सिकंदर ये उहदे 3 फ्रेंड सी ये तिन्ने दोस्त उहदे नाल जांदे है ठीक है बस भी सवार हो जाते हैं बस भी सवार होके घरों निकलते हैं तो रस्ते दे विच बड़िया यादा आदि है किस तरह जो छोटा सी 8-9 साल का सी ते किस तरह अपने ताई जी दे नाल ठीक है जेलम दरिया दे फिर उन्होंने कही गल याद आती है कि वो जो ताई जी है जेलम दरिया दे जेलम दरिया के कंडे इशनान करन जाया करते सन ते उहदा भरा ते लेखक भी उहदे नाल जांदे सन ते जेल ओदे ताई जी हाँ लेखक दे ताई जी ते झेलम दरिया तक जान दे लई 3 पड़ा नू पार करना पैंदा है चिड़ी चौक 3 पड़ा चिड़ी चौक घड़ीपन औखा पैंडा पैंडा मतलब रस्ता हाँ जी बेटा बोलना नहीं चिड़ी चौक घड़ीपन ते औखा पैंडा ते बेटा जिहड़ा चिड़ी चौक स्थान है चिड़ी चौक दे विच एक बहुत भारी मेला लगता है अनोखा मेला इत्थे किहड़ा मेला लगता है अनोखा मेला लेखक ठीक है लेखक की भैन भी अपनी मां के नाल ये अनोखा मेला देखा है
ਜਾਇਆ ਕਰਦੀ ਸੀ ਠੀਕ ਹੈ ਇਸ ਸਥਾਨ ਤੇ ਅਨੋਖਾ ਮੈਨੂੰ ਲੱਗਦਾ ਹੈ ਕੜੀ ਚੌਕ ਦੇ ਚਿੜੀ ਚੌਕ ਦੇ ਵਿੱਚ ਠੀਕ ਹੈ ਤਿੰਨ ਪੜਾਵ ਹੈ ਠੀਕ ਹੈ ਚਿੜੀ ਚੌਕ ਦੇ ਵਿੱਚ ਇੱਕ ਅਨੋਖਾ ਮੇਲਾ ਲੱਗਦਾ ਹੈ ਜਿੱਥੇ ਲੇਖਕ ਦੀ ਭੈਣ ਆਪਣੀ ਮਾਂ ਦੇ ਨਾਲ ਜਾਇਆ ਕਰਦੀ ਸੀ ਫਿਰ ਸਾਰੀਆਂ ਹਾਂ ਆਪਣੀ ਸਹੇਲੀਆਂ ਲੇਖਕ ਇਹ ਸਾਰੀਆਂ ਗੱਲਾਂ ਆਪਣੇ ਦੋਸਤਾਂ ਨੂੰ ਦੱਸ ਰਿਹਾ ਠੀਕ ਹੈ ਬਚਪਨ ਦੀਆਂ ਗੱਲਾਂ ਦੱਸ ਰਿਹਾ ਤੇ ਲੇਖਕ ਦੇ ਦੋਸਤ ਬੜੇ ਹੈਰਾਨ ਹਨ ਕਿ ਲੇਖਕ ਨੂੰ ਇੰਨੇ ਸਾਲ ਹੋ ਗਏ 40 ਈਅਰਸ ਹੋ ਗਏ ਤਾਂ ਵੀ ਇਹ ਗੱਲਾਂ ਯਾਦ ਸਨ ਇਸ ਤੋਂ ਇਲਾਵਾ ਜਿਹੜਾ ਲੇਖਕ ਦੱਸਦਾ ਹੈ ਕਿ ਜੋ ਇਸ ਤੋਂ ਇਲਾਵਾ ਲੇਖਕ ਦੱਸਦਾ ਹੈ ਕਿ ਉਹਦੇ ਨਾਲ ਤੇ ਉਹਦੇ ਨਾਲ ਹੀ ਕੌਣ ਬੈਠਾ ਹੁੰਦਾ ਹੈ ਪਹਿਲਾਂ ਬੁੱਢੀ ਔਰਤ ਤੇ ਬੁੱਢੀ ਔਰਤ ਨਾਲ ਕੌਣ ਹੁੰਦਾ ਹੈ ਉਹਦਾ ਪੁੱਤਰ ਪਹਿਲਾਂ ਸੁਣੋ ਬੁੱਢੀ ਔਰਤ ਨਾਲ ਨਾਲ ਕੌਣ ਹੁੰਦਾ ਹੈ ਬੁੱਢੀ ਔਰਤ ਦਾ ਪੁੱਤਰ ਬੁੱਢੀ ਔਰਤ ਦੇ ਨਾਲ ਕੌਣ ਹੁੰਦਾ ਉਹਦਾ ਪੁੱਤਰ ਤੇ ਬੁੱਢੀ ਔਰਤ ਉਹਨੂੰ ਕੀ ਲੱਗਦੀ ਹੈ ਆਪਣੀ ਮਾਂ ਵਰਗੀ ਤੇ ਉਹਦੇ ਨਾਲ ਉਹਦਾ ਕੌਣ ਹੁੰਦਾ ਹੈ ਪੁੱਤਰ ਬੈਠਾ ਹੁੰਦਾ ਤੇ ਉਹਨੂੰ ਮਾਂ ਵਰਗੀ ਲੱਗਦੀ ਹੈ ਠੀਕ ਹੈ ਕਿਉਂਕਿ ਬੇਟਾ ਉਹਦਾ ਹੁਲੀਆ ਉਹਦਾ ਕੱਪੜੇ ਵਗੈਰਾ ਸਾਰੀ ਉਹਦੀ ਮਾਂ ਨਾਲ ਮਿਲਦੇ ਜੁਲਦੇ ਆ ਤੇ ਉਹਨੂੰ ਆਪਣੀ ਮਾਂ ਦੀ ਵੀ ਯਾਦ ਆਉਂਦੀ ਹੈ ਫਿਰ ਬੇਟਾ ਲੇਖਕ ਆਪਣੇ ਦੋਸਤਾਂ ਨੂੰ ਦੱਸਦਾ ਹੈ ਕਿ ਫਿਰ ਆਪਣੇ ਦੋਸਤਾਂ ਨੂੰ ਦੱਸਦਾ ਹੈ ਕਿ ਕਿਸ ਤਰ੍ਹਾਂ ਜਿਹੜਾ ਕਿ ਉਹ ਖੇਤਾਂ ਦੇ ਵਿੱਚ ਠੀਕ ਹੈ ਆਪਣੇ ਦੋਸਤਾਂ ਦੇ ਨਾਲ ਆਪਣੇ ਮਿੱਤਰਾਂ ਦੇ ਨਾਲ ਖੇਡਦਾ ਹੁੰਦਾ ਸੀ ਠੀਕ ਹੈ ਖੇਤਾਂ ਦੇ ਵਿੱਚੋਂ ਜਿਹੜਾ ਕਿ ਇਹ ਫਲ ਜਾਂ ਅਨਾਜ ਵਗੈਰਾ ਜਿਹੜਾ ਤੋੜ ਕੇ ਖਾਂਦਾ ਹੁੰਦਾ ਸੀ ਸਾਰੀਆਂ ਗੱਲਾਂ ਆਪਣੇ ਦੋਸਤਾਂ ਨਾਲ ਸ਼ੇਅਰ ਕਰਦਾ ਹੈ ਫਿਰ ਬੇਟਾ ਜਦੋਂ ਇੱਕ ਰਸਤੇ ਤੇ ਪਹੁੰਚਦੇ ਹੈ ਕਿ ਬੱਸ ਥੋੜੇ ਸਮੇਂ ਲਈ ਰੁਕ ਜਾਂਦੀ ਹੈ ਜਿੱਥੇ ਬੱਸ ਰੁਕਦੀ ਹੈ ਉਹ ਕਿਹੜਾ ਸਥਾਨ ਹੁੰਦਾ ਹੈ ਭੁੱਲੋਵਾਲ ਕਿਹੜੇ ਅੱਡੇ ਤੇ ਬੱਸ ਰੁਕਦੀ ਹੈ ਭੁੱਲੋਵਾਲ ਦੇ ਅੱਡੇ ਤੇ ਆ ਕੇ ਬੱਸ ਰੁਕ ਜਾਂਦੀ ਤੇ ਬੱਸ ਕੰਡਕਟਰ ਕਹਿੰਦਾ ਹੈ ਕਿ ਅੱਧੇ ਘੰਟੇ ਲਈ ਬੱਸ ਰੁਕਣੀ ਹੈ ਕਿੱਥੇ ਆ ਕੇ ਬੱਸ ਰੁਕਦੀ ਹੈ ਪੌਣੇ ਘੰਟੇ ਸੋਰੀ ਭੁੱਲੋਵਾਲ ਆ ਕੇ ਬੱਸ ਰੁਕਦੀ ਹੈ ਪੌਣੇ ਘੰਟੇ ਲਈ ਲੇਖਕ ਪਰੇਸ਼ਾਨ ਹੋ ਜਾਂਦਾ ਹੈ ਕਿ ਮੈਨੂੰ ਤਾਂ ਸਿਰਫ 3 ਘੰਟੇ ਹੀ ਮਿਲੇ ਹਨ ਤੇ ਪੂਣਾ ਘੰਟਾ ਜੇ ਮੈਂ ਇੱਥੇ ਹੀ ਵੇਸਟ ਕਰ ਦਿੱਤਾ ਤੇ ਮੈਂ ਉੱਥੇ ਜਾ ਕੇ ਆਪਣੇ ਪਿੰਡ ਨੂੰ ਕਿਸ ਤਰ੍ਹਾਂ ਦੇਖਾਂਗਾ ਤੇ ਉਹਨੂੰ ਬੜੀ ਰਿਕੁਐਸਟ ਕਰਦਾ ਹੈ ਬੱਸ ਕੰਡਕਟਰ ਨੂੰ ਤੇ ਬੱਸ ਉਹ ਫਿਰ 15 ਮਿੰਟਾਂ ਦੇ ਵਿੱਚ ਹੀ ਜਿਹੜਾ ਕਿ ਚਲਾ ਦਿੰਦਾ ਹੈ ਕਿਉਂਕਿ ਭੁੱਲੋਵਾਲ ਤੋਂ ਜਿਹੜਾ ਪੇਰਾ ਹੈ ਉਹ ਜ਼ਿਆਦਾ ਦੂਰੀ ਤੇ ਨਹੀਂ ਹੁੰਦਾ ਠੀਕ ਹੈ 10-12 ਮੀਲ ਦੀ ਹੀ ਦੂਰੀ ਤੇ ਹੈ ਇਸ ਕਰਕੇ ਜਿਹੜਾ ਬੱਸ ਕੰਡਕਟਰ ਹੈ ਉਹ ਤੇ ਬੱਸ ਚਲਾ ਦਿੰਦਾ ਹੈ ਤੇ ਬੇਟਾ ਲੇਖਕ ਦੱਸਦਾ ਹੈ ਕਿ ਉਹਦੇ ਆਪਣੇ ਫਰੈਂਡ ਨੂੰ ਗਲੀ ਦੀ ਨੁੱਕਰ ਤੇ ਹੀ ਕੀ ਸੀ ਇੱਕ ਖੂਹ ਸੀ ਖੂਹ ਸੀ ਗਲੀ ਦੀ ਨੁੱਕਰ ਤੇ ਕੀ ਸੀ ਇੱਕ ਖੂਹ ਸੀ ਤੇ ਖੂਹ ਦੇ ਸਾਹਮਣੇ ਕਿਹਦਾ ਘਰ ਸੀ ਉਹਦੇ ਚਾਚਾ ਜੀ ਦਾ ਕਿਹਦੇ ਘਰ ਸੀ ਚਾਚਾ ਜੀ ਦਾ ਘਰ ਸੀ ਖੂਹ ਦੇ ਨਾਲ ਹੀ ਉਹਦੇ ਚਾਚਾ ਜੀ ਦਾ ਘਰ ਸੀ ਤੇ ਫਿਰ ਉਹਨੇ ਲੇਖਕ ਨੇ ਕੁਝ ਕੁਝ 15 ਮਿੰਟ ਲਈ 15 ਮਿੰਟਾਂ ਵਿੱਚ ਬੱਸ ਲਾ ਦਿੱਤੀ ਪਹਿਲੇ 1.5 ਘੰਟੇ ਲਈ ਰੁਕਣੀ ਸੀ ਪਰ ਜਦੋਂ ਲੇਖਕ ਨੇ ਰਿਕੁਐਸਟ ਕੀਤੀ ਕਿ ਮੈਨੂੰ ਸਿਰਫ 3 ਘੰਟੇ ਦਾ ਹੀ ਟਾਈਮ ਮਿਲਿਆ ਪਲੀਜ਼ ਬੱਸ ਜਲਦੀ ਚਲਾ ਦਿਓ ਬੱਸ ਕੰਡਕਟਰ ਨੇ ਉਹਦੀ ਮੰਨ ਲਈ ਤੇ 15 ਮਿੰਟਾਂ ਵਿੱਚ ਹੀ ਬੱਸ ਚਲਾ ਦਿੱਤੀ ਕਿਉਂਕਿ 10-12 ਮੀਲ ਦੀ ਦੂਰੀ ਰਹਿ ਗਈ ਸੀ ਠੀਕ ਹੈ ਫਿਰ ਲੇਖਕ ਨੇ ਜਦੋਂ ਉੱਥੇ ਭੇਰੇ ਪਹੁੰਚਿਆ ਤੇ ਭੇਰੇ ਪਹੁੰਚ ਕੇ ਉਹਨੇ ਚੌਧਰੀ ਗੁਲਾਮ ਮੁਹੰਮਦ ਨਾਕੀ ਦਾ ਘਰ ਹੈ ਚੌਧਰੀ ਗੁਲਾਮ ਮੁਹੰਮਦ ਦਾ ਘਰ ਹਾਂ ਹਾਂ ਖੂਹ ਦੇ ਨੁੱਕਰ ਤੇ ਗਲੀ ਦੀ ਨੁੱਕਰ ਤੇ ਖੂਹ ਦੀ ਤੇ ਖੂਹ ਦੇ ਸਾਹਮਣੇ ਖੂਹ ਦੇ ਸਾਹਮਣੇ ਨਹੀਂ ਗਲੀ ਦੀ ਨੁੱਕਰ ਤੇ ਖੂਹ ਸੀ ਖੂਹ ਦੇ ਸਾਹਮਣੇ ਘਰ ਸੀ ਗਲੀ ਦੀ ਨੁੱਕਰ ਤੇ ਖੂਹ ਸੀ ਤੇ ਖੂਹ ਦੇ ਸਾਹਮਣੇ ਘਰ ਸੀ ਠੀਕ ਹੈ ਤੇ ਚੌਧਰੀ ਗੁਲਾਮ ਮੁਹੰਮਦ ਦਾ ਉਹਦੇ ਘਰ ਚੌਧਰੀ ਗੁਲਾਮ ਮੁਹੰਮਦ ਕੌਣ ਸੀ ਹਾਂ ਚੌਧਰੀ ਗੁਲਾਮ ਚਾਚੇ ਦਾ ਭਰਾ ਸੀ ਠੀਕ ਹੈ ਇੱਕੋ ਹਾਂ ਦੇ ਸੀ ਉਹ ਚੌਧਰੀ ਗੁਲਾਮ ਮੁਹੰਮਦ ਚਾਚੇ ਦੇ ਪੁੱਤਰ ਦਾ ਨਾਂ ਅਨਵਰ ਸੀ ਤੇ ਜਿਹੜਾ ਚੌਧਰੀ ਗੁਲਾਮ ਮੁਹੰਮਦ ਸੀ ਤੇ ਬਲਰਾਜ ਸਾਹਨੀ ਦੀ ਗੱਲ ਕਰ ਰਹੀ ਹਾਂ ਇਹ ਦੋਨੇ ਜਿਹੜੇ ਕੀ ਇਹ ਆਪਸ ਭਰਾ ਸੀ ਜਿਹੜੇ ਕਿ ਇਹਦੇ ਚੌਧਰੀ ਗੁਲਾਮ ਮੁਹੰਮਦ ਸੀ ਨਾ ਜਿਹੜਾ ਉਹਦੇ ਚਾਚ ਦਾ ਪੁੱਤਰ ਸੀ ਕਿਉਂਕਿ ਭਰਾ ਭਰਾ ਚਾਚ ਦਾ ਪੁੱਤਰ ਹੁਣ ਚਾਚ ਦਾ ਬੇਟਾ ਤੁਹਾਡਾ ਕੀ ਲੱਗਿਆ ਸਾਡਾ ਕਜ਼ਨ ਲੱਗਿਆ ਨਾ ਭਰਾ ਲੱਗਿਆ ਨਾ ਹਾਂ
चौधरी गुलाम मुहम्मद का पुत्र अनवर, ठीक है, ये कोई विच ले आंदा नहीं, ठीक है। चौधरी गुलाम मुहम्मद का पुत्र सी अनवर, ठीक है। एक दिन जेड़ा की वो अनवर नु, ठीक है, अनवर नु भेजता है कि तू जा के दोस्त मुहम्मद नु बुला के लिया, ठीक है, क्योंकि जेड़ा दोस्त मुहम्मद सी, दस दिया, दोस्त मुहम्मद किनू भेजता है, दोस्त मुहम्मद नु बुला के लेके आ। ते बेटा जेड़ा दोस्त मुहम्मद हुंदा है, जेड़ा दोस्त मुहम्मद काफी जेड़ा बुजुर्ग हुंदा है, ते दोस्त मुहम्मद बलराज सानी दे पिता नु जानदा हुंदा, ठीक है, बलराज सानी दे पिता दा फ्रेंड हुंदा है, एदा फ्रेंड ही आया बलराज दा फ्रेंड, एक ही दा फ्रेंड सी बलराज सानी दे पिता दा दोस्त, ठीक है, समझ आ गई। ते एदी उम्र किन्नी हुंदी है, बोलो किन्नी उम्र आई है, 70 साल, ठीक है। चौधरी गुलाम मुहम्मद का पुत्र अनवर बुला गया, ते दोस्त मुहम्मद की उम्र कितनी सी, 70 साल, ठीक है। दोस्त मुहम्मद काफी बुजुर्ग हो चुका सी, वो भी उठ आ गया ते मंजे ते आके बैठ गया। ते जेड़ा दोस्त मुहम्मद सी वो किदे घर काम किया सी, बैरिस्टर दे घर, ठीक है। जेड़ा दोस्त मुहम्मद सी है किदे काम करता सी, बैरिस्टर दे घर काम करता सी, एदे घर, ठीक है। दोस्त मुहम्मद जेड़ा की है किदे घर काम करता सी, बैरिस्टर दे घर जेड़ा की काम करता सी, ते ओ बैरिस्टर दा की नाम है दीवान देसराज, कौन सी, दीवान देसराज, फिर बेटा फिर लेखक जेड़ा की उन्होंने मिलके, ठीक है, उन्होंने मिल के जेड़ा की गली अगे चला गया, थोड़ा जा उन्हें देखा कि जेड़ा टिब्बा सी घर के अगे टिब्बा सी, थोड़ी जी पहचान हो गई, शक पै गया कि ये टिब्बा उही है जो दे घर विच नहीं सी, ठीक है, उन्होंने शक टोया जा बनिया सी टिब्बा है, जगह छोटी। पर लेखक चौधरी गुलाम मुहम्मद ने उन्होंने पूछा भी चौधरी गुलाम मुहम्मद नु कि ये घर की दा है, ते मेरा घर, उन्हें कोई जवाब ना दिता, क्योंकि उन्हें पता सी कि जिस घर दे विच ओ आया है ओ घर असल दे विच बलराज सानी दा अपना ही है, लेखक दा अपना ही है, उसने अपनी जमीन नु ना रला के, ठीक है, उसने यानी कि बलराज सानी दे घर वाली जमीन ते अपनी जमीन नु ना रला के एक वड्डा सारा मकान बना लिया है, जिस मकान दे विच ओ बैठा है ओ मकान उहदा अपना ही, पर उन्हें दस्या नहीं, शो नहीं होन दिता। फिर लेखक जो पौड़ियां ते चढ़िया ते पौड़ियां ते गुरसुरख जी आप ही बैठा सी, उन्हें उहदे कोल परमिशन लई ते कोठे ते चढ़ गया, ते कोठे उपर चढ़ के बेटा उन्हें अपनी ओ कमरा देखिया, अपनी रसोई देखी, ठीक है, जिथे उहदी मां हुंदी सी, ते ओ कमरा देखिया जिथे उहदी मरी हुई भैन दी कुड़माई हुई सी, ते अपनी मरी हुई भैन नूं याद करके बहुत ज्यादा रोण लग गया, ते सारे जाने उत्थे आ गए, पर किसी दे कहन ते वी ओ चुप ना कीता, ते उहने अखीर ते इही वड़ के कि ओ बेगाने देश दे विच, ठीक है, बेगाने देश दे विच ओपरे बंदियां सामने, ठीक है, की कर रहा है, ते इथा इथे उहदा कोई भी है नहीं, ते अपने आप ते बिल्कुल भी काबू ना कर पाया, क्लियर बेटा, कि ओ बेगाने देश आके लोकां सामने की कर रहा, क्योंकि जेड़े जेड़े घर विच हो रहा है उहने घर लिया थोड़ी जाणा सी अपने नाल, ਉਹਦਾ ਸਿਰਫ 3 ਘੰਟੇ ਲਿਆ ਸੀ, ਪਰ ਉਹਨੂੰ ਡਰ ਪੈ ਗਿਆ ਨਾ ਚੌਧਰੀ ਗੁਲਾਮ ਮੁਹੰਮਦ ਨੂੰ ਕਿ ਸ਼ਾਇਦ ਆਪਣਾ ਘਰ ਮੰਗ ਹੀ ਨਾ ਲਵੇ, ਪਰ ਅਸਲ ਵਿੱਚ ਤਾਂ ਸਿਰਫ ਉਹਨੂੰ ਪਿਆਰ ਖਿੱਚ ਲਿਆ ਆਇਆ ਸੀ, ਜਿਸ ਨੂੰ ਮਿਲਣ ਲਈ ਆਇਆ ਸੀ, ਉਹਦੇ ਹੋਰ ਕੁਛ ਕਰਨ ਨਹੀਂ ਆਇਆ ਸੀ, ਪਰ ਉਹਨੂੰ ਡਰ ਪੈ ਗਿਆ ਸੀ, ਜੋ ਵੀ ਹੈ ਦੋਨਾਂ ਦੀ ਚੌਧਰੀ ਗੁਲਾਮ ਮੁਹੰਮਦ ਤੇ ਬਲਰਾਜ ਸਾਨੀ ਦੀ ਉਮਰ ਇੱਕੋ ਸੀ, ਤਾਂ ਹੀ ਬੇਟਾ ਉਹਨੇ ਗੱਲ ਕੀਤੀ ਕਿ ਜਦੋਂ ਬਚਪਨ ਦੇ ਵਿੱਚ ਉਹ ਇਕੱਠੇ ਖੇਡਦੇ ਸੀ, ਓਕੇ, ਕੰਧਾ ਦਾ ਮੱਲਾ ਲੈ ਕੇ ਕੋਲੀਆਂ ਨਾਲ ਸਾਨੀਆਂ ਕੋਲੀਆਂ ਤੇ ਅਨੰਦਾ ਮਹੱਲਾ, ਠੀਕ ਹੈ, ਤੇ ਜਿਸ ਦਰਵਾਜੇ ਦੇ ਕੋਲੋ ਬੱਸ ਆ ਕੇ ਰੁਕੀ ਸੀ ਉਹ ਬਲੋਚੀ ਦਰਵਾਜਾ ਸੀ, ਉਹ ਕਿਹੜਾ ਦਰਵਾਜਾ ਸੀ, ਬਲੋਚੀ ਦਰਵਾਜਾ ਸੀ, ਜਿਸ ਦਰਵਾਜੇ ਦੇ ਕੋਲੋ ਆ ਕੇ ਬੱਸ ਖੜਦੀ ਹੈ ਉਹ ਕਿਹੜਾ ਦਰਵਾਜਾ ਸੀ, ਬਲੋਚੀ ਦਰਵਾਜਾ, ਕਲੀਅਰ ਹੈ, ਉਹ ਬੱਸ ਅੱਡੇ ਦੇ ਪਿੱਛੇ ਬਣਿਆ ਹੋਇਆ ਸੀ। ਨੈਕਸਟ ਹੈ ਕੋਲੀਆਂ ਅਨੰਦਾ ਤੇ ਸਾਨੀਆਂ ਮਹੱਲਾ। नेक्स्ट है वहमी ताया वार्तक लेख, ये सूबा सिंह का लिखा हुआ, इस लेख के विच लेखक ने
ਮਨਸਾ ਰਾਮ ਦੇ ਅਲੱਗ ਅਲੱਗ ਵਹਿਮਾਂ ਦੇ ਬਾਰੇ ਦੱਸਿਆ ਹੈ। ਕਿਹੜੇ ਕਿਹੜੇ ਵਹਿਮ ਹੈ ਮਨਸਾ ਰਾਮ ਦੇ? ਮਨਸਾ ਰਾਮ ਦੇ ਕਿਹੜੇ ਕਿਹੜੇ ਵਹਿਮ ਹੈ? ਸਾਰਾ ਪਿੰਡ ਮਨਸਾ ਰਾਮ ਨੂੰ ਵਹਿਮੀ ਕਾਇਆ ਕਰਦਾ ਸੀ ਕਿਉਂਕਿ ਸਾਰੀ ਜ਼ਿੰਦਗੀ ਉਹ ਵਹਿਮਾਂ ਭਰਮਾਂ ਦੇ ਵਿੱਚ ਹੀ ਰਿਹਾ। ਸਟਾਰਟਿੰਗ ਦੇ ਵਿੱਚ ਉਸਨੂੰ ਕਿਹੜਾ ਵਹਿਮ ਹੁੰਦਾ? ਭੱਖ ਦਾ। ਭੱਖ ਦਾ ਵਹਿਮ ਕਿੰਨੇ ਸਾਲ ਰਿਹਾ ਸੀ? 5 ਸਾਲ। ਠੀਕ ਹੈ, ਇਸ ਵਹਿਮ ਦੇ ਕਰਕੇ ਉਹਨੇ ਕਈ ਥਰਮਾਮੀਟਰ ਤੋੜੇ। ਫਿਰ ਜਦੋਂ ਇਹ ਵਹਿਮ ਥੋੜਾ ਢਿੱਲਾ ਪਿਆ ਤਾਂ ਦੂਸਰਾ ਵਹਿਮ ਚਮੜ ਗਿਆ ਕਿ ਹਰ ਇਨਸਾਨ ਦੇ ਵਿੱਚ ਬਿਮਾਰੀ ਦੇ ਕੀਟਾਣੂ ਹੁੰਦੇ ਹਨ। ਜਦੋਂ ਕੋਈ ਕਿਸੇ ਨੂੰ ਮਿਲਣ ਆਉਂਦਾ ਹੈ ਤਾਂ ਬਿਮਾਰੀ ਦੇ ਕੀਟਾਣੂ ਉੱਥੇ ਹੀ ਛੱਡ ਦਿੰਦਾ ਹੈ। ਇਸ ਲਈ ਬੇਟਾ ਜਦੋਂ ਵੀ ਇਸਨੂੰ ਕੋਈ ਮਿਲਣ ਆਉਂਦਾ ਸੀ ਉਹਦੀ ਅੱਧਾ ਅੱਧਾ ਘੰਟਾ ਹੱਥ ਧੋਂਦਾ ਜਾਂ ਮੰਜੇ ਬਿਸਤਰੇ ਨੂੰ ਜਿਹੜਾ ਕਿ ਇਹ ਧੁੱਪੇ ਰੱਖਦਾ ਤੇ ਉਹਨੂੰ ਸਾਫ਼ ਕਰਦਾ ਸੀ। ਇੱਕ ਦਿਨ ਬੇਟਾ ਇੱਕ ਦਿਨ ਕੀ ਹੁੰਦਾ ਹੈ ਕਿ ਮਨਸਾ ਰਾਮ ਦੇ ਘਰ ਗੁਆਂਢੀਆਂ ਦਾ ਬੱਚਾ ਖੇਡ ਰਿਹਾ ਹੁੰਦਾ ਹੈ ਕਿ ਉਹਨਾਂ ਦਾ ਇੱਕ ਮਿਲਣ ਲਈ ਮਨਸਾ ਰਾਮ ਨੂੰ ਮਿਲਣ ਲਈ ਇੱਕ ਵਿਅਕਤੀ ਆਉਂਦਾ ਹੈ ਤੇ ਉਹ ਉਸ ਬੱਚੇ ਦੇ ਮੱਥੇ ਨੂੰ ਚੁੰਮਦਾ ਹੈ ਤੇ ਉਹਦੇ ਜਾਣ ਤੋਂ ਬਾਅਦ ਮਨਸਾ ਰਾਮ ਉਸ ਬੱਚੇ ਨੂੰ ਇੰਨਾ ਸਾਬਣ ਨਾਲ ਰਗੜਦਾ ਹੈ ਕਿ ਕੰਨਾਂ ਦੇ ਵਿੱਚੋਂ ਖੂਨ ਵੀ ਨਿਕਲ ਆਉਂਦਾ ਹੈ। ਠੀਕ ਹੈ, ਉਹਦੇ ਰਿਸ਼ਤੇਦਾਰ ਡਾਂਗਾ ਚੁੱਕ ਕੇ ਉਹਨੂੰ ਮਾਰਨ ਲਈ ਆਉਂਦੇ ਭਾਵ ਕਿ ਉਹਦੀ ਕਪਾਲ ਕਿਰਿਆ, ਕਪਾਲ ਕਿਰਿਆ ਵਰਡ ਹੈ, ਭਾਵ ਕਿ ਉਹਨੂੰ ਮਾਰਨ ਲਈ ਆਉਂਦੇ ਹਨ ਖਤਮ ਕਰਨ ਲਈ। ਪਰ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਿਹੜਾ ਮਨਸਾ ਰਾਮ ਵਹਿਮੀ ਹੈ ਇਸ ਲਈ ਉਹ ਉਸਨੂੰ ਛੱਡ ਕੇ ਚਲੇ ਜਾਂਦੇ ਹਨ, ਕੁਛ ਕਹਿੰਦੇ ਨਹੀਂ। ਉਸ ਤੋਂ ਬਾਅਦ ਮਨਸਾ ਰਾਮ ਜਿਹੜਾ ਕਿ ਇੱਕ ਦਿਨ ਕ੍ਰਿਸ਼ਨੇ ਹਲਵਾਈ ਦੀ ਹੱਟੀ ਤੇ ਚਾਹ ਪੀ ਰਿਹਾ ਹੁੰਦਾ। ਕਿਹੜਾ ਹਲਵਾਈ ਹੈ? ਕ੍ਰਿਸ਼ਨਾ। ਕ੍ਰਿਸ਼ਨੇ ਹਲਵਾਈ ਦੀ ਹੱਟੀ ਦੀ ਚਾਹ ਪੀ ਰਿਹਾ ਹੁੰਦਾ ਹੈ ਕਿ ਉਹਦਾ ਪੈਰ ਕੁੱਤੇ ਦੀ ਪੂੰਛ ਉੱਤੇ ਆ ਜਾਂਦਾ ਹੈ ਤੇ ਉਹ 14 ਇੰਜੈਕਸ਼ਨ ਲਵਾਉਂਦਾ ਹੈ, ਇੰਨਾ ਜ਼ਿਆਦਾ ਡਰ ਜਾਂਦਾ ਹੈ ਕ੍ਰਿਸ਼ਨਾ। ਫਿਰ ਬੇਟਾ ਉਸ ਤੋਂ ਇਲਾਵਾ ਉਹਨੂੰ ਵਹਿਮ ਇੱਕ ਉਹਨੂੰ ਵਹਿਮ ਹੁੰਦਾ ਹੈ ਇੱਕ ਦਿਨ ਜਿਹੜਾ ਕਿ ਰਾਤ ਨੂੰ ਜਿਹੜਾ ਕਿ ਉਹਦਾ ਪੈਰ ਘੋੜਿਆਂ ਦੀ ਲਿੱਤ ਉੱਤੇ ਆ ਜਾਂਦਾ ਹੈ ਜਿਸ ਕਰਕੇ ਉਹਦਾ ਪੈਰ ਫਿਸਲ ਜਾਂਦਾ ਹੈ। ਠੀਕ ਹੈ, ਉਹ ਇੰਨਾ ਜ਼ਿਆਦਾ ਡਰ ਜਾਂਦਾ ਹੈ, ਘਬਰਾ ਜਾਂਦਾ ਹੈ ਕਿ ਦਰਵਾਜ਼ੇ ਖੜਕਾਉਂਦਾ ਹੈ, ਲੇਖਕ ਦੇ ਘਰ ਜਾਂਦਾ ਹੈ ਕਿ ਉਹਦਾ ਕੋਈ ਦਵਾ ਦਾਰੂ ਕਰੋ, ਡਾਕਟਰ ਨੂੰ ਬੁਲਾਓ। ਠੀਕ ਹੈ, ਡਾਕਟਰ ਜਿਹੜਾ ਕਿ ਡਾਕਟਰ ਨੂੰ ਦਵਾਈ ਦੇ ਕੇ ਇੰਜੈਕਸ਼ਨ ਲਗਾ ਕੇ ਉਹਦੇ ਕੋਲੋਂ ਕਿੰਨੇ ਰੁਪਏ ਲੈਂਦਾ ਹੈ? 60 ਰੁਪਏ ਜਿੱਦਾਂ ਲੈਂਦਾ ਹੈ। ਚਾਹੇ ਬੇਟਾ ਮਨਸਾ ਰਾਮ ਘੋੜੇ ਵਾਲੇ ਬੋਲਿਆ। ਉਸ ਤੋਂ ਬਾਅਦ ਬੇਟਾ ਟੈਟਨਸ ਦੀ ਬਿਮਾਰੀ ਦਾ ਕਾਰਨ ਘੋੜੇ ਦੀ ਲਿੱਤ ਉੱਪਰ ਡਿੱਗਣ ਕਰਕੇ ਹੁੰਦਾ। ਠੀਕ ਹੈ, ਜਿਸ ਕਰਕੇ ਉਹ 60 ਰੁਪਏ ਦਵਾਈ ਵੀ ਲੈ ਕੇ ਆਉਂਦਾ। ਚਾਹੇ ਬੇਟਾ ਮਨਸਾ ਰਾਮ ਬੜਾ ਤੰਦਰੁਸਤ ਹੁੰਦਾ, ਉਹਨੂੰ ਕੋਈ ਬਿਮਾਰੀ ਨਹੀਂ ਹੁੰਦੀ, ਉਹਦੇ ਪੁੱਤਰ ਵੀ ਉਹਦਾ ਬੜਾ ਖਿਆਲ ਰੱਖਦੇ ਆ, ਫੈਮਿਲੀ ਵੀ ਬੜੀ ਅੱਛੀ ਹੁੰਦੀ ਹੈ, ਪਰ ਜਦੋਂ ਵੀ ਉਹਨੂੰ ਕੋਈ ਪੁੱਛਦਾ ਦੇਦਾ ਕੀ ਹਾਲ ਹੈ, ਉਹ ਕਹਿੰਦਾ ਮਾੜਾ ਹੀ ਹੈ। ਇਸ ਦੇ ਲਈ ਉਹ ਜਿਹੜਾ ਕੀ ਇਹ ਆਪਣੇ ਖੇਤਾਂ ਵਿੱਚ ਚੰਗੀ ਫਸਲ ਲਈ ਟੂਣਾ ਵੀ ਕਰਦਾ ਹੈ। ਉਸ ਤੋਂ ਬਾਅਦ ਟੂਣਾ ਕਿਹੜੀਆਂ ਚੀਜ਼ਾਂ ਦਾ ਕਰਦਾ ਹੈ? ਮਾਂ ਦੀ ਦਾਲ, ਸੰਧੂਰ, ਮਾਂ ਦੀ ਦਾਲ ਤੰਜੋਰੀ ਹੈ ਨਾ, ਹਾਂ ਤੰਜੋਰੀ, ਮੂੰਗੀ ਮਸਰੀ, ਤਿਲਾਂ ਦਾ ਤੇ ਚਾਕੂ ਵੀ ਹੈ, ਸੰਧੂਰ ਸਿਰ ਤੇ ਲਾਣਿਆ, ਇਹਨਾਂ ਚੀਜ਼ਾਂ ਦਾ ਟੂਣਾ ਕਰਦਾ ਤਾਂ ਕਿ ਉਹਦੀ ਫਸਲ ਜਿਹੜੀ ਕਿ ਚੰਗੀ ਹੋ ਜਾਵੇ। ਠੀਕ ਹੈ, ਇੱਕ ਕਿਸਾਨ ਉੱਥੋਂ ਲੰਘ ਰਿਹਾ ਹੁੰਦਾ ਹੈ, ਉਹ ਕੀ ਕਰਦਾ ਹੈ, ਬੜਾ ਸੰਧੂਰ ਹੈ, ਬਲਦ ਹੁੰਦੇ ਨਾ ਨਾਲ, ਆਪਣੇ ਬਲਦ ਦੇ ਸਿੰਘਾਂ ਦੇ ਮਲ ਦਿੰਦਾ ਹੈ। ਜਿਹੜਾ ਮਾਂ ਦੀ ਦਾਲ ਜਾਂ ਮੂੰਗੀ ਦਾਲ ਹੈ ਉਹਦੇ ਦਾਲ ਦਾ ਫੱਕਾ ਮਾਰ ਲੈਂਦਾ ਹੈ ਤੇ ਚਾਕੂ ਨੂੰ ਆਪਣੇ ਨਾਲ ਬੰਨ ਕੇ ਜਿਹੜਾ ਕਿ ਚੱਦਰ ਜੋ ਵੀ ਉਹਦੇ ਕੋਲ ਹੁੰਦਾ ਹੈ ਉਹਦੇ ਨਾਲ ਬੰਨ ਕੇ ਲੈ ਜਾਂਦਾ ਹੈ ਤੇ ਕਹਿੰਦਾ ਹੈ ਇਸ ਨਾਲ ਅਸੀਂ ਖਰਬੂਜਾ ਕੱਟਾਂਗਾ, ਭਾਵ ਜੋ ਟੂਣੇ ਦਾ ਵੀ ਕੋਈ ਉਹਨੂੰ ਫਾਇਦਾ ਨਹੀਂ ਹੁੰਦਾ। ਫਿਰ ਬੇਟਾ ਇੱਕ ਦਿਨ ਉਹ ਜਿਹੜਾ ਲੇਖਕ ਦੇ ਨਾਲ ਇੱਕ ਜਾਂਦਾ ਹੈ ਕਿਤੇ ਮਦਾਈ ਦਾ ਤਮਾਸ਼ਾ ਦੇਖਣ, ਤੇ ਜਦੋਂ ਮਦਾਈ ਦਾ ਤਮਾਸ਼ਾ ਦੇਖ ਰਿਹਾ ਹੁੰਦਾ ਹੈ
ਕੀ ਕਹਿੰਦਾ ਹੈ ਕਿ ਦੇਖੋ ਉਸ ਵਿਅਕਤੀ ਦੇ ਜਿਹੜਾ ਕੀ ਹੈ ਉਸ ਵਿਅਕਤੀ ਦਾ ਸਿਰ ਹੀ ਨਹੀਂ ਹੈ ਤੇ ਉਹ ਵੀ ਹਾਂ ਨੂੰ ਇਸ ਤਰ੍ਹਾਂ ਲੱਗਦਾ ਕਿ ਹਾਂ ਵਾਕਈ ਮੇਰਾ ਸਿਰ ਨਹੀਂ ਹੈ ਠੀਕ ਹੈ ਫਿਰ ਲੇਖਕ ਨੂੰ ਸਮਝਾਉਂਦਾ ਹੈ ਕਿ ਚਾਚਾ ਕਿ ਪੱਗ ਕਿਹਦੇ ਤੇ ਬੰਨੀ ਆ ਪੱਗ ਦਾ ਸਿਰ ਤੇ ਹੀ ਬੰਨੀ ਹੈ ਠੀਕ ਹੈ ਮਸਾ ਹੀ ਵਿਸ਼ਵਾਸ ਕਿ ਹਾਂ ਵਾਕਈ ਮੇਰਾ ਸਿਰ ਹੈ ਉਸ ਤੋਂ ਬਾਅਦ ਅਜੇ ਐਂਟੀ ਅਖੀਰ ਤੇ ਬੜਾ ਮਨਸਾ ਰੰਗ ਘਬਰਾਇਆ ਹੋਇਆ ਲੇਖਕ ਕੋਲ ਜਾਂਦਾ ਹੈ ਕਿ ਕਹਿੰਦਾ ਹੈ ਕਿ ਸ਼ਿੰਗਾਰੇ ਹੋਰਾਂ ਨੇ ਆਪਣੀ ਬੱਕਰੀ ਠੀਕ ਹੈ ਉਹਦੇ ਸਿੰਘਾਂ ਤੇ ਚਾਕੂ ਬਣ ਕੇ ਜਾਂ ਛੁਰੀਆਂ ਬਣ ਕੇ ਉਹਦੇ ਪਿੱਛੇ ਲਗਾਈ ਹੋਈ ਹੈ ਉਹਨੂੰ ਮਾਰਨ ਲਈ ਆ ਰਹੀ ਹੈ ਠੀਕ ਹੈ ਪਰ ਲੇਖਕ ਬੜਾ ਸਮਝਾਉਂਦਾ ਉਹਨੂੰ ਕੋਈ ਸਮਝ ਨਹੀਂ ਆਉਂਦੀ ਭਾਵ ਕਿ ਇਸ ਪਾਠ ਤੋਂ ਇਸ ਵਾਰਤਕ ਲੇਖ ਤੋਂ ਇਹ ਸਿੱਖਿਆ ਮਿਲਦੀ ਕਿ ਵਹਿਮੀ ਇਨਸਾਨ ਨੂੰ ਅਸੀਂ ਜਿੰਨਾ ਮਰਜ਼ੀ ਸਮਝਾਉਣ ਦੀ ਕੋਸ਼ਿਸ਼ ਕਰ ਲਈਏ ਉਹਦਾ ਵਹਿਮ ਜਿਹੜਾ ਕਿ ਦੂਰ ਨਹੀਂ ਹੁੰਦਾ ਠੀਕ ਹੈ ਉਹਨੂੰ ਦਲੀਲਾਂ ਦੇ ਕੇ ਸਮਝਾ ਹੌਲੀ ਹੌਲੀ ਸਮਝਾ ਕੇ ਉਹਨੂੰ ਦੂਰ ਕੀਤਾ ਜਾ ਸਕਦਾ ਹੈ ਜਿਹੜਾ ਅਕਲਮੰਦ ਇਨਸਾਨ ਹੁੰਦਾ ਹੈ ਵਹਿਮੀ ਇਨਸਾਨ ਤੋਂ ਥੋੜਾ ਦੂਰ ਹੀ ਰਹਿੰਦਾ ਹੈ ਕਲੀਅਰ ਹੈ ਬੇਟਾ ਸਾਨੂੰ ਕਿ ਕਿਹੜੇ ਕਿਹੜੇ ਵਹਿਮ ਸੀ ਤੇ ਬੇਟਾ ਇੱਕ ਹਕੀਮ ਦਾ ਵੀ ਨਾਮ ਆਇਆ ਕਿਹੜੇ ਹਕੀਮ ਦਾ ਨਾਮ ਆਇਆ ਕਰਤਾਰ ਚੰਦ ਇਹ ਕਿਹੜੇ ਹਕੀਮ ਦਾ ਹੈ ਕਰਤਾਰ ਚੰਦ ਦਾ ਤੁਹਾਨੂੰ ਮੈਂ ਲਿਖਣੀ ਨਹੀਂ ਹੈ ਹਾਂ ਜਿੱਠੀ ਖਾ ਟੁਕੜੀ ਬੇਟੀ ਖਾਤਰ ਬਾਬਲਾ ਬੇਟੇ ਖਾਤਰ ਬਾਬਲਾ ਬੇਟੇ ਖਾਤਰ ਬਾਬਲਾ ਅਣਡਿੱਠੀ ਕਾਰ ਟੁਕੜੀ ਬੇਟੇ ਖਾਤਰ ਬਾਬਲਾ ਬੇਟੀ ਨੂੰ ਨਾ ਮਾਰ ਬੇਟੇ ਖਾਤਰ ਬਾਬਲਾ ਬੇਟੀ ਨੂੰ ਨਾ ਮਾਰ ਜੇਕਰ ਬੇਟੀ ਨਾ ਰਹੀ ਰਹਿਣਾ ਨਾ ਸੰਸਾਰ ਜੇਕਰ ਬੇਟੀ ਨਾ ਰਹੀ ਰਹਿਣਾ ਨਾ ਸੰਸਾਰ ਸਾਤ ਸ਼ਰੀਕਾ ਜੇ ਦਵੇ ਸਾਤ ਸ਼ਰੀਕਾ ਜੇ ਦਵੇ ਕੋਈ ਨਾ ਸਕੇ ਮਾਰ ਕੋਈ ਨਾ ਸਕੇ ਮਾਰ ਬਦਲੋ ਆਪਣੇ ਆਪ ਨੂੰ ਬਦਲੋ ਆਪਣੀ ਸੋਚ ਬਦਲੋ ਆਪਣੇ ਆਪ ਨੂੰ ਬਦਲੋ ਆਪਣੀ ਸੋਚ ਧੀਆਂ ਅੱਗੇ ਲੀਕ ਧੀਆਂ ਅੱਗੇ ਲੀਕ ਜੋ ਰਲ ਕੇ ਦੇਵੋ ਬੋਝ ਧੀਆਂ ਅੱਗੇ ਲੀਕ ਧੀਆਂ ਅੱਗੇ ਲੀਕ ਜੋ ਰਲ ਕੇ ਦੇਵੋ ਬੋਝ ਧੀਆਂ ਅੱਗੇ ਲੀਕ ਜੋ ਰਲ ਕੇ ਦੇਵੋ ਬੋਝ ਧੀਆਂ ਅੱਗੇ ਲੀ ਰਲ ਕੇ ਦੇਵੋ ਬੋਝ ਹਾਂ ਸੁਣੋ ਬੇਟਾ ਬੇਟੀ ਖਾਤਰ ਬਾਬਲਾ ਬੇਟੀ ਨੂੰ ਨਾ ਮਾਰ ਇਸ ਕਾਰ ਟੁਕੜੀ ਦੇ ਵਿੱਚ ਭਰੂਣ ਹੱਤਿਆ ਦੇ ਬਾਰੇ ਫੀਮੇਲ ਫੋਰਟੀਸਾਈਡ ਦਾ ਬਾਰੇ ਦੱਸਿਆ ਗਿਆ ਹੈ ਕਿ ਅੱਜ ਕੱਲ੍ਹ ਵੀ ਕੁਝ ਲੋਕਾਂ ਦੀ ਸੋਚ ਇਹ ਹੈ ਕਿ ਜਿਹੜੀ ਧੀਆਂ ਹਨ ਉਹ ਮਾਤਾ ਪਿਤਾ ਦੇ ਬੋਝ ਹੁੰਦੀਆਂ ਹਨ ਇਸ ਲਈ ਉਹਨਾਂ ਨੂੰ ਜਨਮ ਲੈਣ ਤੋਂ ਪਹਿਲਾਂ ਹੀ ਮਾਰ ਦਿੱਤਾ ਜਾਂਦਾ ਹੈ ਠੀਕ ਹੈ ਬੇਟੇ ਖਾਤਰ ਠੀਕ ਹੈ ਕੀ ਕਹਿ ਰਿਹਾ ਕਵੀ ਕਿ ਤੂੰ ਬੇਟੇ ਹੋਣ ਦੀ ਉਮੀਦ ਦੇ ਵਿੱਚ ਮੁੰਡਾ ਹੋਣ ਦੀ ਉਮੀਦ ਵਿੱਚ ਕੁੜੀ ਨੂੰ ਨਾ ਮਾਰ ਜੇਕਰ ਬੇਟੀ ਨਾ ਰਹੀ ਠੀਕ ਹੈ ਜੇ ਕੁੜੀ ਹੀ ਨਾ ਰਹੀ ਤਾਂ ਸੰਸਾਰ ਹੀ ਰਹਿਣਾ ਕਿਉਂਕਿ ਕੁੜੀ ਹੈ ਇੱਕ ਮਾਂ ਹੀ ਹੈ ਜੋ ਬੱਚੇ ਨੂੰ ਜਨਮ ਦਿੱਤੀ ਹੈ ਠੀਕ ਹੈ ਇਸ ਲਈ ਤੂੰ ਜੇ ਕੁੜੀ ਨੂੰ ਹੀ ਬੇਟੀ ਨੂੰ ਹੀ ਮਾਰ ਦੇਗਾ ਤੇ ਸਾਰੀ ਦੁਨੀਆਂ ਹੀ ਖਤਮ ਹੋ ਜਾਵੇਗੀ ਸਾਤ ਸ਼ਰੀਕਾਂ ਜੇ ਦੇਵੇ ਕੋਈ ਨਾ ਸਕੇ ਮਾਰ ਕਹਿੰਦੇ ਸਾਤ ਸ਼ਰੀਕਾਂ ਦੇਵੇ ਠੀਕ ਹੈ ਜੇ ਸ਼ਰੀਕ ਲੋਕ ਭਾਵੇਂ ਜੇ ਲੋਕ ਸੜਦੇ ਹਨ ਠੀਕ ਹੈ ਜੇ ਉਹ ਤੁਹਾਡਾ ਸਾਥ ਦੇਣ ਤਾਂ ਕੋਈ ਕਿਸੇ ਨੂੰ ਮਾਰੇ ਹੀ ਨਾ ਬਾਕੀ ਲੋਕ ਹੀ ਭੜਕਾਉਂਦੇ ਆ ਨਾ ਬਦਲੋ ਆਪਣੇ ਆਪ ਨੂੰ ਬਦਲੋ ਆਪਣੀ ਸੋਚ ਆਪਣੀ ਸੋਚ ਨੂੰ ਬਦਲ ਲਵੋ ਠੀਕ ਹੈ ਅੱਜ ਧੀਆਂ ਵੀ ਪੁੱਤਰਾਂ ਨਾਲੋਂ ਕਿਸੇ ਕੋਲੋਂ ਘੱਟ ਨਹੀਂ ਹਨ ਧੀਆਂ ਅੱਗੇ ਲੀਕ ਜੋ ਰਲ ਕੇ ਦੇਵੋ ਕੋਲ ਧੀਆਂ ਦੇ ਅੱਗੇ ਤੁਸੀਂ ਜੋ ਇੱਕ ਲੀਕ ਪਾਈ ਹੋਈ ਹੈ ਇੱਕ ਦੀਵਾਰ ਖੜੀ ਕੀਤੀ ਹੋਈ ਹੈ ਕਿ ਧੀਆਂ ਨੂੰ ਘਰੋਂ ਬਾਹਰ ਨਹੀਂ ਕੱਢਣਾ ਧੀਆਂ ਇਹ ਕੰਮ ਨਹੀਂ ਕਰ ਸਕਦੀਆਂ ਠੀਕ ਹੈ ਇਹ ਜਿਹੜੀ ਲੀਕ ਤੁਸੀਂ ਖਿੱਚੀ ਹੋਈ ਹੈ ਠੀਕ ਹੈ ਭੇਦਭਾਵ ਦੀ ਮੁੰਡਿਆਂ ਦੀ ਕੁੜੀਆਂ ਦੀ ਉਹ ਲੀਕ ਨੂੰ ਮਿਟਾ ਦਿਓ
ठीक है, बराबर हन, इक्वल हन, ठीक है, ताई सारा समाज जरा की तरक्की करेगा। क्लियर है, हम क्वेश्चन से कर लो बेटा। यस ओके बेटा, बेटा सब के कैसे ना, ओके बेटा।